हाँ जी बेटा, अज तुसी इत्थे बैठे हो, धरने ते क्यों बैठे हो? असी बैठे हाँ, हले किसान गए अपने इत्थों 10%, ते जे जरूरत पई ते साडे इत्थों 90% जाणगे, ते जे जरूरत पई ते असी निक्के निक्के इत्थों दीआं जानां कुरबान कर दांगे। पर मोदी जिहड़ा है उहदी माती पुट्ठी जिवें परमेशर ने पाई हुई है कि इह बदोबदी जिवें कानून लागू कर रहा है, लोगों को पसंद नहीं तो वह बिल बदोबदी किवें इह लागू कर देवेगा साडे उत्ते। फैसला हो क्यों ना, अं जो इतने बैठे रहेंगे सड़कों पर बैठे रहेंगे, आपे करना ही पैना फैसला, कोई ना कोई फैसला आपे किसी पासे लाऊगा जां फिर मार दूगा, मारूगा तो फिर आप भी मरूगा, फिर मारन वास्ते अं बैठे हाँ भी जे सानू मारू तो साडे भी पुत जिहड़े बैठे आ नौजवान बैठे साडे आपे इनू ही किसी पासे लाउणगे, फिर अं किसी पासे चल जाएंगे। सत श्रीकाल प्राइम दे वेख रहे दर्शकों का स्वागत है, मैं जगजीत सिंह। दर्शकों तुम वेख रहे हो कि अज जिवें ही किसानों वालों एक कॉल दी गई थी कि पूरे भारत बंद का सद्दा दिता गया, उस चलदे जे गल करिए तो पूरे शहर में तुहानू अगे दृश्य विखाउंदे आ रहे हैं कि अजनाला शहर के पूरी तरह बंद रख के जिहड़े आ लोकां वालों प्रोटेस्ट किए जा रहे हैं, उस दे चलदे ही अज गल करिए तो असीं गुरु रामदास इंटरनेशनल एयरपोर्ट के रोड के उत्ते मेन रोड के उत्ते जिहड़ा वा अड्डा महल बुखारी विच वी जिहड़ा अज प्रोटेस्ट चलदा वा, पूरे इलाके के किसानों वालों जिहड़ा जो सारा रोड बंद करके जिहड़ा वा सवेर तो ही धरना ला के बैठे हुए हैं, तुहानू साडे कैमरामैन दिखा रहे हैं कि नाल ही इत्थे जिहड़ा लगातार धरना प्रदर्शन किया जा रहा है, नाल ही इत्थे चाह पानी का अरेंजमेंट भी इत्थे ही संगतों वास्ते किया गया वा कि जिहड़ियां भी इत्थे संगतां धरना प्रदर्शन ते कीतियां उन्हां नूं मौके ते चाह पानी की भी जिहड़ी फैसिलिटी दित्ती जा रही है, सारे ही जाणे इत्थे सेवा निभा रहे हैं, पर जिथे तुसीं वेख सकते हो कि जिथे बजुर्ग मातावां सेवा इस चीज़ के हिस्सा पा रही सी, धरने के हिस्सा पा रही सीदेद चलते चलते गल करिए तो छोटे बच्चे भी जिहड़े ने हुण इस विच उतर के नज़र आ रहे हैं, तुहानूं दिखा रहे हैं कि उन्होंने देखो हाथों में जिहड़े मोमेंटो फड़े हुए हैं जिस मोदी सरकार मुर्दाबाद किसान मजदूर एकता जिंदाबाद, तुसीं वेख रहे हो कि लगातार उन्होंने जिहड़े पोस्टर उन्होंने लगाए हुए हैं और किसानी काले कानून जिहड़े वापस करो दे लैंड वास्ते उन्होंने जिहड़े प्रोटेस्ट कर ली जिहड़े खड़े हुए हैं, बच्चे छोटे छोटे आण के विच लाइनां 'च बैठे हुए हैं, असीं उन्हां नाल गल करांगे। हाँ जी बेटा, अज तुसीं इत्थे बैठे हो, धरने ते क्यों बैठे हो? असीं बैठे हाँ, हले किसान गए अपने इत्थों 10%, ते जे जरूरत पई ते साडे इत्थों 90% जाणगे, ते जे जरूरत पई ते असीं निक्के निक्के इत्थों दीआं जानां कुरबान कर दांगे। ਤੁਸੀਂ ਜਾਨਾਂ ਕੁਰਬਾਨ ਕਰਨ ਦੀ ਗੱਲ ਕਰ ਰਹੇ ਹੋ, ਅੱਜ ਤੁਸੀਂ ਧਰਨੇ ਦੇ ਬੈਠੇ ਹੋ, ਮੋਦੀ ਸਰਕਾਰ ਦੇ ਬਰਖਿਲਾਫ਼ ਤੁਸੀਂ ਮੋਮੈਂਟੋ ਫੜੇ ਹੋਏ ਆ, ਹੱਥ ਵਿੱਚ ਪੱਟੀਆਂ ਫੜੀਆਂ ਹੋਈਆਂ ਕਿ ਮੋਦੀ ਸਰਕਾਰ ਮੁਰਦਾਬਾਦ, ਕੀ ਮੰਗ ਕਰਦੇ ਹੋ ਸਰਕਾਰ ਕੋਲੋਂ? ਅਸੀਂ ਕਰਦੇ ਹਾਂ ਵੀ ਸਾਡੇ ਖੇਤ ਛੱਡ ਦਿੱਤੇ ਜਾਣ, ਅਸੀਂ ਕਹਿੰਦੇ ਹਾਂ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਕਿ ਜਿਹੜਾ ਬੱਚਿਆਂ ਦੇ ਵਿੱਚ ਜਨੂੰਨ ਜਿਹੜਾ ਵਾ ਵੱਖਰੀ ਤਰ੍ਹਾਂ ਦਾ ਇੱਕ ਦਿਖ ਰਿਹਾ ਕਿ ਬੱਚੇ ਬਸ ਬੜੇ ਜੋਸ਼ੀਲੇ ਰੂਪ ਦੇ ਵਿੱਚ ਆਣ ਕੇ ਜਿਹੜੇ ਇੱਥੇ ਪ੍ਰੋਟੈਸਟ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ, ਅਸੀਂ ਸਾਡੇ ਨਾਲ ਉੱਥੇ ਹੋਰ ਵੀ ਹੈਗੇ ਨੇ, ਅਸੀਂ ਗੱਲ ਕਰਾਂਗੇ ਜੀ ਅੱਜ ਤੁਹਾਡੇ ਲੋ ਧਰਨਾ ਲਗਾਇਆ ਗਿਆ ਮੇਨ ਚੌਂਕ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ? ਅਸੀਂ ਜਿਹੜੇ ਮੋਦੀ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ, ਦੋ ਆਰਡੀਨੈਂਸ ਜਿਹੜੇ ਗਲਤ ਜ਼ਿਮੀਦਾਰਾਂ ਦੇ ਹੱਕ ਵਿੱਚ ਨਹੀਂ ਹੈਗੇ ਉਹਨਾਂ ਨੂੰ ਵਾਪਸ ਕਰਾਉਣ ਵਾਸਤੇ 8-10 ਪਿੰਡਾਂ ਦੀਆਂ ਸੰਗਤਾਂ ਦੇ ਨਾਲ ਸਹਿਯੋਗ ਦੇ ਨਾਲ ਮਹਿਲ ਬੁਖਾਰੀ ਚੌਂਕ ਵਿੱਚ ਧਰਨਾ ਲਗਾਇਆ ਗਿਆ ਹੈ। ਅਸੀਂ ਇਹ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਕਾਲੇ ਕਾਨੂੰਨ ਨੇ ਜਿੰਨਾ ਚਿਰ ਤੁਸੀਂ ਵਾਪਸ ਨਹੀਂ ਕਰਦੇ ਇਹ ਧਰਨੇ ਲਗਾਤਾਰ ਜਾਰੀ ਰਹਿਣਗੇ, ਲਗਾਤਾਰ ਜਾਰੀ ਰਹਿਣਗੇ, ਅਸੀਂ ਪਿੱਛੇ ਹਟਣ ਵਾਲੇ ਨਹੀਂ। ਜਿਹੜੇ ਵੀਰ ਸਾਡੇ ਦਿੱਲੀ ਗਏ ਨੇ ਅਸੀਂ ਉਹਨਾਂ ਦੀ ਸਪੋਰਟ ਦੇ ਵਿੱਚ, ਮਗਰੋਂ ਉਹਨਾਂ ਨੂੰ ਹੱਲਾਸ਼ੇਰੀ ਦੇਣ ਵਾਸਤੇ ਅਸੀਂ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ। ਜਿੰਨਾ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ ਅਸੀਂ ਘਰਾਂ 'ਚ ਨਹੀਂ ਬੈਠਾਂਗੇ, ਔਰ ਵੱਧ ਤੋਂ ਵੱਧ ਜਿਹੜੇ ਕਿਸਾਨ ਵੀਰ ਨੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਦਿੱਲੀ ਵੱਲ ਵੀ ਕੂਚ ਕਰਾਂਗੇ, ਔਰ ਲਗਾਤਾਰ ਸਾਡੇ ਪਿੰਡ ਦੇ ਵਿੱਚੋਂ ਵੀ ਗੱਡੀਆਂ ਜਾ ਰਹੀਆਂ ਨੇ, ਔਰ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਚੱਲਦੇ ਰਹਾਂਗੇ।
ਤੁਸੀਂ ਵੇਖ ਰਹੇ ਹੋ ਕਿ ਕਿਸਾਨਾਂ ਦੇ ਵਿੱਚ ਇੱਕ ਵੱਖਰਾ ਜੋਸ਼ ਦਿਸ ਰਿਹਾ ਜਿੱਥੇ ਕਿ ਕਿਸਾਨ ਇਸ ਚੀਜ਼ 'ਚ ਪੂਰੇ ਡਟੇ ਨੇ ਕਿ ਜੇ ਦਿੱਲੀ ਵਿੱਚ ਸਾਨੂੰ ਹੀ ਹੁਣ ਅਗਲੇ ਜਿਹੜੇ ਕਾਫਲੇ ਆ ਅਸੀਂ ਦਿੱਲੀ ਤੋਂ ਪਿੰਡਾਂ ਜਿਹੜੇ ਰਹਿੰਦੇ ਕਿਸਾਨ ਆ ਉਹ ਵੀ ਦਿੱਲੀ ਵਿੱਚ ਪਹੁੰਚਣਗੇ ਇੱਥੇ ਬਾਬਾ ਜੀ ਵੀ ਹੈਗੇ ਨੇ ਹਾਂਜੀ ਬਾਬਾ ਜੀ ਤੁਹਾਡੇ ਵੱਲੋਂ ਅੱਜ ਜਿਹੜੀ ਇਹਦੀ ਪੈਰਵਾਈ ਕੀਤੀ ਜਾ ਰਹੀ ਹੈ ਸਾਰੇ ਮੋਰਚੇ ਦੀ ਕੀ ਕਹਿਣਾ ਚਾਹੁੰਦੇ ਹੋ ਇਹ ਮੋਰਚਾ ਜੀ ਤੁਹਾਨੂੰ ਪਤਾ ਹੀ ਸਾਰੀ ਸੰਗਤ ਨੂੰ ਪਤਾ ਹੀ ਆ ਕਿ ਕਾਨੂੰਨ ਜਿਹੜੇ ਕਾਲੇ ਕਾਨੂੰਨ ਬਣਾਏ ਹਨ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਸੰਘਰਸ਼ ਵੱਢਿਆ ਹੈ ਸਾਰੇ ਭਾਰਤ ਦੇ ਲੋਕਾਂ ਵੱਲੋਂ ਇਕੱਲੇ ਸਿੱਖਾਂ ਦਾ ਮਾਮਲਾ ਨਹੀਂ ਸਾਰੇ ਧਰਮਾਂ ਦਾ ਇਹ ਮਾਮਲਾ ਬਣ ਗਿਆ ਹੈ ਅਤੇ ਸਾਰੇ ਹੀ ਸਾਡਾ ਸਾਥ ਦੇ ਰਹੇ ਹਨ ਸਾਰੀਆਂ ਜਥੇਬੰਦੀਆਂ ਦਾ ਸਾਰੇ ਹੀ ਆਪਾਂ ਇਹ ਡਟ ਕੇ ਇਹ ਗੱਲ ਨੂੰ ਆਪਾਂ ਮਨਾਉਣਾ ਹੈ ਮੋਦੀ ਨੂੰ ਜਿਹੜੇ ਇਹ ਕਾਲੇ ਕਾਨੂੰਨ ਉਹਨੇ ਬਣਾਏ ਹਨ ਉਹਨੂੰ ਇਹ ਰੱਦ ਕਰਨੇ ਹੀ ਪੈਣਗੇ ਅਤੇ ਰੱਦ ਕਰਾ ਕੇ ਹੀ ਹਟਾਂਗੇ ਕਿਉਂਕਿ ਸਾਡੇ ਭੈਣ ਭਰਾ ਕੁਝ ਦਿੱਲੀ ਇੰਨੀ ਠੰਡ ਵਿੱਚ ਸਾਡੀਆਂ ਮਾਤਾ ਭੈਣ ਸਾਡੀਆਂ ਭਰਾ ਸਾਡੇ ਬਜ਼ੁਰਗ ਜਿਹੜੇ ਉੱਥੇ ਬੈਠੇ ਹੋਏ ਹਨ ਉਹ ਸੰਘਰਸ਼ ਦੇ ਵਿੱਚ ਉਹ ਬੜਾ ਹੌਂਸਲੇ ਉਹਨਾਂ ਦੇ ਬੁਲੰਦ ਹਨ ਪਰ ਉਹਨਾਂ ਦੇ ਹੌਂਸਲੇ ਹੋਰ ਬੁਲੰਦ ਕਰਨ ਵਾਸਤੇ ਉਹਨਾਂ ਦਾ ਸੱਦਾ ਆਇਆ ਕਿ ਭਾਰਤ ਬੰਦ ਕਰਨਾ ਹੈ ਅਤੇ ਬੰਦ ਕਰ ਰਹੇ ਹਨ ਲੋਕ ਆਪਣਾ ਆਪ ਮੁਹਾਰੇ ਸਾਰੇ ਇੱਥੇ ਪਹੁੰਚੇ ਹਨ ਕਿਸੇ ਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ ਆਪੇ ਹੀ ਸਾਰੇ ਆਏ ਹਨ ਹਰ ਧਰਮ ਦੇ ਮਜ਼ਦੂਰ ਵੀ ਆਏ ਹਨ ਕਿਸਾਨ ਵੀ ਆਏ ਹਨ ਦੁਕਾਨਦਾਰ ਵੀ ਬੰਦ ਕਰਕੇ ਸਾਰੀਆਂ ਦੁਕਾਨਾਂ ਬੈਠੇ ਹਨ ਮਕਸਦ ਕੇਵਲ ਅਤੇ ਕੇਵਲ ਇਹ ਹੈ ਕਿ ਮੋਦੀ ਕੋਲ ਇਹ ਨਾਲੇ ਕਾਨੂੰਨ ਜਿਹੜੇ ਹਨ ਰੱਦ ਕਰਾਉਣੇ ਹਨ ਪਰ ਮੋਦੀ ਜਿਹੜਾ ਹੈ ਉਹਦੀ ਮਾਤੀ ਪੁੱਠੀ ਜਿਵੇਂ ਪਰਮੇਸ਼ਰ ਨੇ ਪਾਈ ਹੋਈ ਹੈ ਕਿ ਇਹ ਵਧੋ ਵਧੀ ਜਿਵੇਂ ਕਾਨੂੰਨ ਲਾਗੂ ਕਰ ਰਿਹਾ ਹੈ ਲੋਕਾਂ ਨੂੰ ਪਸੰਦ ਨਹੀਂ ਅਤੇ ਉਹ ਬਿੱਲ ਵਧੋ ਵਧੀ ਕਿਵੇਂ ਇਹ ਲਾਗੂ ਕਰ ਦੇਵੇਗਾ ਸਾਡੇ ਉੱਤੇ ਜਦੋਂ ਸਾਨੂੰ ਪਸੰਦ ਵੇਖਿਆ ਜਾਵੇ ਤਾਂ ਇਸ ਵੇਲੇ ਅੱਜ ਜਿਹੜਾ ਮੋਰਚਾ ਵਾ ਦਿੱਲੀ ਦਾ ਮੋਰਚਾ ਜਿਹੜਾ 12ਵੇਂ ਦਿਨ 'ਚ ਪਹੁੰਚ ਗਿਆ ਵਾ 12 ਦਿਨ ਹੋ ਗਏ ਨੇ ਮੋਰਚਾ ਲੱਗੇ ਨੂੰ ਅਤੇ ਲੰਮੇ ਸਮੇਂ ਤੋਂ ਪਿਛਲੇ 2 ਮਹੀਨੇ ਤੋਂ ਲਗਾਤਾਰ ਟਾਈਮ ਹੋ ਚੱਲਿਆ ਜਿਹੜੇ ਕਿਸਾਨਾਂ ਦਾ ਜਿਹੜਾ ਸੰਘਰਸ਼ ਚੱਲ ਰਿਹਾ ਮੌਲ ਬੰਦ ਕੀਤੇ ਸੀ ਅੱਜ ਤੋਂ ਨਹੀਂ ਫਿਰ ਜਿਹੜਾ ਪੂਰੇ ਹਿੰਦੁਸਤਾਨ ਬੰਦ ਦੀ 2 ਵਾਰੀ ਦੂਜੀ ਵਾਰੀ ਕੌਲ ਆ ਗਈ ਆ ਪਰ ਜਿੱਦਾਂ ਕਿ ਮੋਦੀ ਨੇ ਪਹਿਲਾਂ ਵੀ 2 ਵਾਰੀ ਧਰਨਾ ਕੇਂਦਰ ਨੇ ਰੱਖਿਆ ਸਮਝੌਤੇ ਦੀ ਗੱਲ ਪਰ ਕਿਸਾਨਾਂ ਦਾ ਕੋਈ ਸਮਝੌਤਾ ਨਹੀਂ ਹੋਇਆ ਤੁਹਾਨੂੰ ਲੱਗਦਾ ਵੀ ਹੁਣ ਜਿਹੜੇ ਕੱਲ੍ਹ ਨੂੰ ਫਿਰ ਸਮਝੌਤੇ ਦੀ ਡੇਟਾ 'ਚ ਕੋਈ ਸਮਝੌਤਾ ਹੋ ਸਕਦਾ ਬਿਲਕੁਲ ਜੀ ਇਹਨੂੰ ਸਮਝੌਤਾ ਕਰਨਾ ਪੈਣਾ ਜੀ ਪਹਿਲਾਂ ਤਾਂ ਪਹਿਲਾਂ ਮੰਨਦਾ ਨਹੀਂ ਸੀ 2 ਮਹੀਨੇ ਤਾਂ ਵੇਖ ਲਓ ਆਪ ਤੁਹਾਡੇ ਸਾਹਮਣੇ ਲੋਕ ਸੰਘਰਸ਼ ਵਿੜਦੇ ਰਹੇ ਪਰ ਇਹਦੇ ਕੰਨ 'ਤੇ ਜੂ ਨਹੀਂ ਸਰਕੀ ਪਰ ਹੁਣ ਇੰਨਾ ਵੱਡਾ ਇਕੱਠ ਵੇਖ ਕੇ ਦੁਨੀਆ ਦਾ ਮਾਹੌਲ ਵੇਖ ਕੇ ਅਤੇ ਕੁਝ ਮੰਨਿਆ ਥੋੜ੍ਹਾ ਜਿਹਾ ਨੀਵਿਆ ਪਰ ਅੰਦਰੋਂ ਇਹ ਕੰਬਿਆ ਪਿਆ ਹੈ ਹੁਣ ਇਹ ਥੋੜ੍ਹੇ ਦਿਨਾਂ ਦੀ ਲੋੜ ਹੈ ਸਾਨੂੰ ਤਾਂ ਆਪਾਂ ਨੂੰ ਤਾਂ 6 ਮਹੀਨੇ ਜਾਂ ਸਾਲ ਵੀ ਲੱਗ ਗਏ ਇਹ ਕਾਨੂੰਨ ਰੱਦ ਕਰਵਾ ਕੇ ਹਟਨੇ ਹਨ ਲੋਕਾਂ ਨੇ ਇਹ ਇਰਾਦਾ ਪੱਕਾ ਕਰ ਲਿਆ ਹੈ ਪਰ ਇਹ ਮੋਦੀ ਜਿਹੜਾ ਨਹੀਂ ਮੰਨਦਾ ਕੱਲ੍ਹ ਜਿਹੜੀ ਇਹਦੀ ਮੀਟਿੰਗ ਸੱਦੀ ਅੱਗੇ ਵੀ ਕਈ ਮੀਟਿੰਗਾਂ ਸੱਦੀਆਂ ਉਹਦੇ ਵਿੱਚ ਇਹਨੇ ਕੋਈ ਠੋਸ ਜਵਾਬ ਜਾਂ ਕੋਈ ਨਹੀਂ ਦਿੱਤਾ ਪਰ ਹੁਣ ਕੱਲ੍ਹ ਨੂੰ ਇਹਦੀ ਸਾਨੂੰ ਬੜੀ ਆਸ ਆ ਕਿ ਇਹ ਮੰਨ ਜਾਵੇ ਅਤੇ ਸਾਡੀ ਬੇਨਤੀ ਹੋਵੇ ਕਿ ਮੰਨ ਜਾਵੇ ਤਾਂ ਹੀ ਸਾਡੇ ਪੰਜਾਬ ਦਾ ਭਲਾ ਹੈ ਸਾਡੇ ਦੇਸ਼ ਭਾਰਤ ਦਾ ਭਲਾ ਇਹਦੇ ਵਿੱਚ ਹੀ ਜੇ ਭਲਾ ਚਾਹੁੰਦਾ ਭਾਰਤ ਦਾ ਅਤੇ ਇਹਨੂੰ ਮੰਨਣਾ ਪੈਣਾ ਚਾਹੀਦਾ ਵੀ ਹੈ ਮੰਨਣਾ ਮੰਨ ਜਾਏ ਤਾਂ ਚੰਗੀ ਗੱਲ ਹੈ ਨਾ ਮੰਨੇ ਤਾਂ ਫਿਰ ਤਾਂ ਅਸੀਂ ਤਾਂ ਬੈਠੇ ਹੀ ਹਾਂ ਸਾਡੇ ਬਜ਼ੁਰਗ ਸਾਡੀਆਂ ਮਾਤਾ ਅਸੀਂ ਵੀ ਇੱਥੇ ਬੈਠੇ ਹਾਂ ਬੱਚਾ ਬੱਚਾ ਅਸੀਂ ਕੁਰਬਾਨ ਕਰ ਦੇਣਾ ਪਰ ਇਹ ਕਾਨੂੰਨ ਲਾਗੂ ਨਹੀਂ ਹੋਣ ਦੇਣੇ ਇਹ ਬੇਨਤੀਆਂ ਜੀ ਤੁਸੀਂ ਵੇਖ ਰਹੇ ਹੋ ਕਿ ਕਿਸਾਨਾਂ ਵਿੱਚ ਜਿਹੜਾ ਵੱਖਰਾ ਜੋਸ਼ ਹੈ ਕਿ ਬੱਚਾ ਬੱਚਾ ਅਸੀਂ ਵਾਰ ਦੇਣਾ ਵਾ ਪਰ ਅਸੀਂ ਕਾਨੂੰਨ ਲਾਗੂ ਨਹੀਂ ਹੋਣ ਦੇਣੇ ਅਸੀਂ ਸਾਡੇ ਨਾਲ ਹੋਰ ਵੀ ਹੈਗੇ ਨੇ ਕਿਸਾਨ ਹਾਂਜੀ ਅੱਜ ਤੁਹਾਡੇ ਵੱਲੋਂ ਇੱਥੇ ਜਿਹੜਾ ਮੋਰਚਾ ਲੱਗਾ ਗਿਆ ਸਵੇਰ ਤੋਂ ਕਿਉਂਕਿ ਭਾਰਤ ਬੰਦ ਦੀ ਜਿਹੜੀ ਕਾਲ ਮਿਲੀ ਸੀ ਉਹਦੇ ਚੱਲਦਿਆਂ ਤੁਸੀਂ ਅੱਜ ਇੱਥੇ ਬੈਠੇ ਹੋ ਕੀ ਕਹਿਣਾ ਚਾਹੁੰਦੇ ਅਸੀਂ ਸਾਰੀ ਸੰਗਤ ਨੂੰ ਪਹਿਲਾਂ ਫਤਿਹ ਬੁਲਾਉਂਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੋ ਆਪਦੇ ਚੈਨਲ ਰਾਹੀਂ ਸੰਗਤਾਂ ਵੇਖ ਰਹੀਆਂ ਨੇ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਜੋ ਕਿਸਾਨ ਵੀਰ ਧਰਨਾ ਲਾ ਕੇ ਦਿੱਲੀ ਦੇ ਵਿੱਚ ਬੈਠੇ ਹਨ ਸਾਡੇ ਬਜ਼ੁਰਗ ਮਾਤਾਵਾਂ ਭੈਣਾਂ ਉਹ ਆਪਣੇ ਹੱਕ ਲੈਣ ਵਾਸਤੇ ਬੈਠੇ ਹਨ ਕਿਸੇ ਦਾ ਹੱਕ ਖੋਣ ਵਾਸਤੇ ਨਹੀਂ ਬੈਠੇ ਅਸੀਂ ਮੋਦੀ ਸਰਕਾਰ ਨੂੰ ਇਹੀ ਬੇਨਤੀ ਕਰਾਂਗੇ ਵੀ ਜਿਹੜਾ ਭਾਰਤ ਦਾ ਕਿਸਾਨ ਨਹੀਂ ਖੋਣ ਨੂੰ ਫਿਰਦਾ ਇਹ ਕਿਸਾਨੀ ਨਾ ਹੋਵੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ੁਰੂਆਤ ਕੀਤੀ ਸੀ ਖੇਤੀ ਦੀ ਇਹ ਖੇਤੀ ਇਸ ਤਰ੍ਹਾਂ ਜਾਰੀ ਰਹੇਗੀ ਜੇ ਖੇਤੀ ਇਹ ਖੁੱਸ ਗਈ ਕਿਸਾਨਾਂ ਕੋਲੋਂ ਕਿਸਾਨ ਨਾ ਕਿਸੇ ਕੰਮ ਦਾ ਰਹੇਗਾ ਨਾ ਕੋਈ ਦੁਕਾਨਦਾਰ ਕੰਮ ਦਾ ਰਹੇਗਾ ਕਿਉਂ ਦੁਕਾਨਦਾਰੀ ਵੀ ਕਿਸਾਨੀ ਨਾਲ ਆ ਹਰ ਕੰਮ ਜਿਹੜਾ ਕਿਸਾਨੀ ਨਾਲ ਸੰਬੰਧਿਤ ਆ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਯੋਗਦਾਨ ਪਾਓ ਟਰੱਕ ਯੂਨੀਅਨ ਸਾਰੇ ਹੀ ਇਸ ਦਾ ਯੋਗਦਾਨ ਦੇ ਰਹੇ ਹਨ ਦੇਸ਼ਾਂ ਪ੍ਰਦੇਸ਼ਾਂ ਵਿੱਚ ਇਸ ਕਾਲੇ ਕਾਨੂੰਨ ਦਾ ਵਿਰੋਧ ਹੋ ਰਿਹਾ ਹੈ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੱਧ ਤੋਂ ਵੱਧ ਸਾਥ ਦਿਓ ਤੁਸੀਂ ਵੇਖ ਰਹੇ ਹੋ ਕਿ ਨਾਅਰੇਬਾਜ਼ੀ ਕਰਕੇ ਜਿਹੜਾ ਵਾ ਉਹ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ ਤੁਸੀਂ ਵੇਖ ਰਹੇ ਹੋ ਤੁਹਾਨੂੰ ਵਿਖਾ ਰਹੇ ਅਸੀਂ ਪ੍ਰਾਈਮ ਮੁੱਦੇ ਉੱਤੇ ਤੁਸੀਂ ਵੇਖ ਰਹੇ ਹੋ ਕਿ ਇਹ ਉਹ ਬੱਚੇ ਨਿੱਕੇ ਨਿੱਕੇ ਬੱਚੇ ਜਿਹੜੇ ਆ ਉਹ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ ਤੁਸੀਂ ਵੇਖ ਰਹੇ ਹੋ ਕਿ ਜਿੱਥੇ ਜਿੱਥੇ ਬਜ਼ੁਰਗ ਇਸ ਵਿੱਚ ਜੂੰਝੇ ਪਏ ਸੀ ਜਿੱਥੇ ਜਿੱਥੇ ਵੱਡੇ ਵੱਡੇ ਜਿਹੜੇ ਆਪ ਸਿਆਣੇ ਪਿਆਣੇ ਬੰਦੇ ਜੂੰਝੇ ਪਏ ਸੀ ਇਹਦੇ ਵਿੱਚ ਤਾਂ ਉਸ ਦੇ ਵਿੱਚ ਬੱਚੇ ਵੀ ਜਿਹੜੇ ਇਸ ਵੇਲੇ ਪੂਰੇ ਨਿਤਰੇ ਪਏ ਨੇ ਤੁਸੀਂ ਵੇਖ ਰਹੇ ਹੋ ਕਿ ਇਹ ਉਹ ਕਿਸਾਨ ਨੇ ਅਤੇ ਮਜ਼ਦੂਰ ਭਾਈਚਾਰੇ ਵਾਲੇ ਸਾਰੇ ਇਕੱਠੇ ਹੋ ਕੇ ਜਿਹੜੇ ਜਿਹੜਾ ਇੱਕ ਤਰਫਾ ਕਰਕੇ ਅਤੇ ਜਿਹੜਾ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਕਿਸੇ ਵੀ ਤਰੀਕੇ ਨਾਲ ਜਿਹੜਾ ਵਾ ਇਹ ਕਾਨੂੰਨਾਂ ਨੂੰ ਜਿਹੜਾ ਬਿੱਲ ਜਿਹੜੇ ਆ ਰੱਦ ਕਰਵਾਏ ਜਾਣ।
ਸਾਡੇ ਨਾਲ ਇੱਥੇ ਕੁਝ ਬੀਬੀਆਂ ਮਹਿਲਾਵਾਂ ਵੀ ਇੱਥੇ ਪਹੁੰਚੀਆਂ ਨੇ ਸੀ, ਉਹਨਾਂ ਨਾਲ ਗੱਲ ਕਰਾਂਗੇ ਜਿਹੜੀਆਂ ਕਿ ਧਰਨੇ ਦੇ ਵਿੱਚ ਜਿਹੜੀ ਆ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਜਿਹੜੀ ਸਾਂਝੇ ਤੌਰ 'ਤੇ ਜਿਹੜਾ ਮੋਰਚਾ ਲੜ ਰਹੀਆਂ ਨੇ। ਹਾਂਜੀ, ਤੁਸੀਂ ਅੱਜ ਪਹੁੰਚੇ ਹੋ ਧਰਨੇ ਵਿੱਚ, ਕੀ ਕਹਿਣਾ ਚਾਹੁੰਦੇ ਹੋ? ਅਸੀਂ ਇਹੋ ਕਹਿਣਾ ਚਾਹੁੰਦੇ ਪੁੱਤ, ਅਸੀਂ ਜੋ ਆਪਣੇ ਧਰਨੇ 'ਤੇ ਬੈਠੇ ਹਾਂ, ਸਾਡੇ ਕਿਸਾਨਾਂ ਨਾਲ ਧੱਕਾ ਹੋ ਰਿਹਾ ਵਾ, ਅਸੀਂ ਆਪਣਾ ਧੱਕਾ ਇਹ ਜਿਹੜਾ ਹੁਣ ਨਹੀਂ ਦੇਣਾ। ਅਸੀਂ ਆਪਣੇ ਕਾਨੂੰਨ ਜਿਹੜੇ ਵਾਪਸ ਲੈਣੇ ਚਾਹੁੰਦੇ ਹਾਂ, ਜਿੰਨਾ ਚਿਰ ਸਾਡੇ ਕਾਨੂੰਨ ਨਾਲ ਵਾਪਸ ਮਿਲਣਗੇ ਅਸੀਂ ਉਨਾ ਚਿਰ ਉੱਠਾਂਗੇ ਨਹੀਂ। ਸਾਡੇ ਪੁੱਤ ਭਰਾ ਸਾਡੇ ਸਾਰੇ ਬਜ਼ੁਰਗ ਸਾਰੇ ਗਏ ਨੇ, ਦਿੱਲੀ 'ਚ ਜਾ ਕੇ ਬੈਠੇ ਆ, ਉੱਥੇ ਜਾ ਕੇ ਉਹ ਵਿਚਾਰੇ ਭੁੱਖਣ ਭਾਣੇ ਬੈਠੇ, ਜਿਸ ਤਰ੍ਹਾਂ ਵੀ ਬੈਠੇ ਆ ਉਹ ਬੈਠੇ ਰਹਿਣਗੇ ਜਿੰਨਾ ਚਿਰ ਸਾਡੇ ਕਾਨੂੰਨ ਨਾਲ ਵਾਪਸ ਹੋਣਗੇ, ਜਿੰਨਾ ਚਿਰ ਸਾਡਾ ਹੱਕ ਨਾ ਸਾਨੂੰ ਮਿਲੂਗਾ। ਕਿਸਾਨਾਂ ਦੀ ਸਾਡੀ ਜ਼ਮੀਨ ਜਾਇਦਾਦ ਸਾਰੀ ਇਹ ਆਪਣਾ ਚਾਹੁੰਦਾ ਵਾ, ਅਸੀਂ ਨਹੀਂ ਇਸ ਤਰ੍ਹਾਂ ਕਰਨ ਦੇਵਾਂਗੇ, ਅਸੀਂ ਆਪਣੇ ਕਾਨੂੰਨ ਵਾਪਸ ਲਵਾਂਗੇ। ਪਰ ਅੱਜ ਜਿਹੜੇ ਆ 12 ਦਿਨ ਹੋ ਗਏ ਆ ਦਿੱਲੀ ਦਾ ਮੋਰਚਾ ਚੱਲਦੇ ਨੂੰ, ਅੱਜ ਦਿੱਲੀ ਵਿੱਚ 12 ਦਿਨ ਹੋ ਗਏ ਆ ਬੈਠੇ ਆ ਸਾਡੇ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪਰ ਕਿਸ ਪਾਸਿਓਂ ਵੀ ਜਿਹੜੀ ਆ ਕੇਂਦਰ ਝੁਕਦੀ ਨਜ਼ਰ ਨਹੀਂ ਆ ਰਹੀ, ਕਿਉਂਕਿ 5 ਵਾਰੀ ਪਹਿਲਾਂ ਵੀ ਜਿਹੜੀ 2-3 ਵਾਰੀ ਪਹਿਲਾਂ ਵੀ ਗੱਲ ਹੋ ਚੁੱਕੀ ਆ, 5 ਤਰੀਕ ਨੂੰ ਗੱਲ ਹੋਈ ਸੀ ਦੁਬਾਰਾ ਫਿਰ, ਅਤੇ ਕੋਈ ਵੀ ਉਹਦਾ ਸਿੱਟਾ ਨਹੀਂ ਨਿਕਲਿਆ। ਤੁਹਾਨੂੰ ਕੀ ਲੱਗਦਾ ਕੋਈ ਫੈਸਲਾ ਹੋ ਸਕਦਾ ਹੈ? ਹੋਊਗਾ ਫੈਸਲਾ, ਹੋਊ ਕਿਉਂ ਨਾ, ਅਸੀਂ ਜਦੋਂ ਇੱਥੇ ਬੈਠੇ ਰਹਾਂਗੇ ਸੜਕਾਂ 'ਤੇ ਬੈਠੇ ਰਹਿਣਗੇ, ਆਪੇ ਉਹਨੂੰ ਕਰਨਾ ਹੀ ਪੈਣਾ ਫੈਸਲਾ, ਕੋਈ ਨਾ ਕੋਈ ਫੈਸਲਾ ਆਪੇ ਕਿਸੇ ਪਾਸੇ ਲਾਊਗਾ, ਜਾਂ ਫਿਰ ਮਾਰ ਦੂਗਾ, ਮਾਰੂਗਾ ਤਾਂ ਫਿਰ ਆਪ ਵੀ ਮਰੂਗਾ। ਫਿਰ ਮਾਰਨ ਵਾਸਤੇ ਅਸੀਂ ਬੈਠੇ ਹਾਂ ਵੀ ਜੇ ਸਾਨੂੰ ਮਾਰੂ ਤਾਂ ਸਾਡੇ ਵੀ ਪੁੱਤ ਜਿਹੜੇ ਬੈਠੇ ਆ ਨੌਜਵਾਨ ਬੈਠੇ ਸਾਡੇ, ਆਪੇ ਇਹਨੂੰ ਵੀ ਕਿਸੇ ਪਾਸੇ ਲਾਉਣਗੇ, ਫਿਰ ਅਸੀਂ ਕਿਸੇ ਪਾਸੇ ਚੱਲ ਜਾਵਾਂਗੇ। ਤੁਸੀਂ ਵੇਖ ਰਹੇ ਹੋ ਕਿ ਜਿੱਥੇ ਜਿੱਥੇ ਬਜ਼ੁਰਗਾਂ ਦੇ ਵਿੱਚ, ਬੱਚਿਆਂ ਦੇ ਵਿੱਚ ਜੋਸ਼ ਹੈ, ਬੀਬੀਆਂ ਦੇ ਵਿੱਚ ਵੀ ਉਹਨਾਂ ਦੀ ਪੂਰਾ ਜੋਸ਼ ਪਾਇਆ ਜਾ ਰਿਹਾ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਏਗਾ ਕਿ ਮੋਦੀ ਸਰਕਾਰ ਜਿਹੜੀ ਆ, ਕੇਂਦਰ ਸਰਕਾਰ ਆ, ਉਹ ਕਿਸਾਨਾਂ ਦੇ ਜਿਹੜੇ ਮਸਲੇ ਆ ਉਹ ਕਿਸ ਤਰੀਕੇ ਨਾਲ ਉਹਨਾਂ ਨੂੰ ਲੈਂਦੀ ਆ, ਅਤੇ ਉਹਨਾਂ ਦੇ ਜਿਹੜੇ ਬਣਾਏ ਗਏ ਜਿਹੜੇ ਬਿੱਲ ਆ ਉਹਨਾਂ ਨੂੰ ਕਿਸ ਤਰੀਕੇ ਨਾਲ ਰੱਦ ਕਰਦੀ ਆ, ਆਉਣ ਵਾਲੇ ਸਮਾਂ ਹੀ ਦੱਸੇਗਾ। ਤੁਸੀਂ ਜੁੜੇ ਰਹੋ ਇੱਦਾਂ ਹੀ ਪ੍ਰਾਈਮ ਮੋਦੀ ਦੇ ਨਾਲ, ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਦਿੰਦੇ ਰਹਾਂਗੇ। ਕੈਮਰਾਮੈਨ ਅਜੇ ਦੇ ਨਾਲ ਤੋਂ ਜਗਜੀਤ ਸਿੰਘ ਦੀ ਰਿਪੋਰਟ।